जी अस्सलाम वालेकुम दोस्तों, की हाल चाल है? सब दोस्तों का ठीक ठाक हो, खैर खैरियत दे नाल हो। दोस्तों मैं अली शाह, मीडिया ऑफ नज़र, फैसलाबाद पिजन फ्लाइंग एसोसिएशन। और जिस तरह सब दोस्तों को पता, मैं स्टेटस लगाया सी एक साढ़े फैसलाबाद से एक खूबसूरत छत का बड़ा अच्छा इजाफा होया, एक खूबसूरत छत का। और माशाल्लाह उस्ताद बड़े पुराने ने फैसलाबाद चो, माशाल्लाह बड़े रिकॉर्ड ने इन्हें, और बड़ी बड़ी अच्छी परवाजा देंदे रहे। उन्होंने नाल उन्होंने साथी दोस्त उस्ताद हाजी अब्दुल वही साहब, वो भी माशाल्लाह जेरे साए ने छाते। उन्होंने साडे भाई आगा साहब माशाल्लाह आस्ट्रेलिया आते हैं, आस्ट्रेलिया बैठ के इंजॉय करते हैं, शौक न कबूतरबाजी करते हैं। लेकिन उन्होंने एम से जो पाकिस्तान आवेंगे इंशाल्लाह छत बहुत खूबसूरत बनावेंगे, और अपना ख्वाब उन्होंने पूरा किया और बहुत ही अच्छी बहुत ही शानदार इस माशाल्लाह छत बनाई है। याद कि मूड भी ऐसी उन्होंने कप शप खिलन का उसू, लेकिन दो महीने डेढ़ महीना मेरे ख्याल छत बनाई नहीं हुआ है, तो वायरस आ गया। मैं भी अज आके देखे उपर परिंदियों वायरस है, लेकिन उन्होंने तैयारी भी ठीक थी, लेकिन अल्लाह के काम ने छत दिखावे तू। वालेकुम सलाम भट्ट साहब, भट्ट साहब मेरी वीडियो और वॉइस क्लीयर है? किसी किस्म का इशू हो तो दसना। उन्होंने माशाल्लाह कल फैसलाबाद च असू एवरेज चैंपियनशिप की ट्रॉफी माशाल्लाह उड़ा रहे हैं, तो काफ़ी छत पार्टीसपेट कर रही ने, वो भी कल तुम लम्मा बाय लम्मा रिपोर्टा देवे। पहले मैं तुम छत विजिट करा दा, उस तो बाद माशाल्लाह गल करा बाऊ जी नाल, आगा भाई ना हाई साहब नाल। ये माशाल्लाह जी साढ़े फैसलाबाद से छत का खूबसूरत छत का इजाफा सब तो पहले माशाल्लाह यह पढ़ के उस तो बाद छत शुरू कर दें। और बड़ी ही खूबसूरत बड़ी ही शानदार छत बनाई है माशाल्लाह। बहुत शुक्रिया भट्ट साहब। यह देखो जी माशाल्लाह पूरी छत के मनाजिर, और बहुत प्यारी बड़ी शानदार छत माशाल्लाह। आने वाले वक्त हर सीजन माशाल्लाह शौक करेंगे। कुटा नंबर एक जो माशाल्लाह कबूतर छड़े ने, है कुटा नंबर दो माशाल्लाह, और ये एक और बड़ा अच्छा। आगा साहब अगे आओ, एक और माशाल्लाह एक बड़ा अच्छा ट्रेंड दिता इन्होंने, एक कबूतर जरा अंदर करके केज खोल के दिखाना जरा, ए ही कुछ कर लो जिसे थोड़े कबूतर कर लो। एक और बड़ा माशाल्लाह एक नवा ट्रेंड दिता वा आगा साहब ने फैसलाबाद से, इस तरह का माशाल्लाह एक सैटअप मुल्तान भी लगा वे साढ़े भाई जमान शाह साहब वाल, सेम उस तरह, लेकिन पूरा केज पीछे करेंगे, सारे कबूतर बाहर। शाम का टाइम है लेकिन कबूतर अभी कढ़ नहीं सकते इतों, लेकिन तुम तरीका करके दिखाते हैं आगा साहब जिस तरह माशाल्लाह इन्होंने किया वे, बड़ा अच्छा एक तरीकाकार बनाया। नवे कबूतर है ना आदत नहीं पी। इन्हें नहीं जाने इदा खुडा बस उसने ही खोल दो, बस बंद कर देना कबूतर ना निकल लेने के बाद, गिजे ने ना वैसे थे बस ठीक है। माशाल्लाह खुडा नंबर तीन, जी आसिफ सियाल साहब, अब्दुल खान साहब, शाहद कमेटिया साहब, जिशान साहब, रईस बाजवा साहब, एक बंदा एक और ला लो उतो। Thank you.
दसना मैं तुम मुल्तान हूँ दोबारा देखो जी माशाल्लाह पूरा केजिस देखो पूरा केज माशाल्लाह होर खिंचो पूरा केज हो गया ओपन देखो माशाल्लाह अगर भाई दस रहे ने कि इन्होंने मेरी वीडियो जो देखा सी एक सेट है मुल्तान का जिन्हें मैं अगर जिक्र किया समान शाह साहब उन्होंने देख के माशाल्लाह सेट है इन्होंने बनाया हूँ खिंचो जरा आगा जी पिछे पिछे खिंचो जरा देखो ए बंद हो गया रीलिंग वाला माशाल्लाह हूँ खोलो ऐ देखो माशाल्लाह बहुत अच्छा सेटअप हूँ अंदर आओ आगा जी अगर जी के तुम दस रहे थे कि अली भाई मैं ए किस कितों देखे सेटअप इतना पसंद माशाल्लाह बहुत शानदार सेटअप बनाया 2019 जी वाइट छत सी बिल्कुल बिल्कुल जमान शाह साहब की छत क्या बात आप कितने सेट हो आस्ट्रेलिया ग्रीस चले गए माशाल्लाह उत्थों बैठ के किस तरह शौक इंजॉय करते हो मैं अक्सर देखा मैं जो भी लाइव चलाया सब तो पहले नोटिफिकेशन आया तुम वाचिंग कर रहे थे मोबाइल आगे बैटरी वाला जो कबूतर आया दसी इंजॉय किया क्या बात इतने अच्छे कबूतर ने माशाल्लाह मियां साहब को अच्छा जी अरे उन्होंने भी ब्लैंड तरह कुछ चल रही है कबूतरों का फैसलाबाद चो फैसलाबाद ची पहली बार ऐसी लाया सेगा तो ची ऐसी गेंद हुए उन्हें 14 कबूतरों ने कर दिए हाय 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 मियां साहब ठीक है वो पोस्ट भी लगी होनी है जी जी दिखाने सारा माशाल्लाह भाई या मेरे दोस्त का बड़े ठीक है क्या बात है क्या देखो जी माशाल्लाह बच्चे वाला सेटअप और मैं तुम्हें क्या देखो के चीज़ में चला दरवाजे बड़े अच्छे किस्म के उस तो बाद रोशनदार देखो माशाल्लाह जी दिल्ली खेड़े उपर रोशनदार बैक साइड से बैठने का इंतजाम बड़ी खूबसूरत माशाल्लाह VIP सेटअप है और मजीद आने वाले वक्त होर निखार माशाल्लाह आता रहेगा बिल्कुल न्यू सेटअप है तो हम चलते हैं हाँ जी लाइटिंग रही है उस माशाल्लाह छाते माशाल्लाह उस्ताद बाउज़ाहर साहब आगा साहब के वड्डे भाई ने माशाल्लाह साढ़े वड्डे भाई ने और यह देखो माशाल्लाह 21 कबूतर का वनडे टूर्नामेंट ज़ाहद मोहम्मद ने एक दफ़ा फिर फतेह कर लिया इस टूर्नामेंट में 14 कबूतर मियां माजिद के घर के थे हम मियां माजिद का शुक्रिया अदा करते हैं क्या बात है माशाल्लाह देखो जी मियां साहब के कबूतर मियां ताहर साहब माशाल्लाह निया माजी साहब ऑफ कसूर माशाल्लाह मैं सर पहले दिखाता बिल्कुल हाँ जी हाँ जी है नाल खड़े हो नाल खड़े उत्थे उत्थे पोस्ट नाल खड़े हो अच्छा अच्छा पैंठ हज़ार रुपये का बांडा ठीक है ईमानदारी बिल्कुल हलफ नहीं कबूतर बिल्कुल बिल्कुल माशाल्लाह देखो जी माशाल्लाह जी मियां साहब ने गल सुनाई है 5 कबूतरों के साथ 51 घंटे बनाकर 6 टूर्नामेंट्स में पहली पोजीशन 2 टूर्नामेंट में दूसरी और 1 टूर्नामेंट में तीसरी माशाल्लाह एक कबूतर टाइम आउट 8:30 पर बैठा है बहादुर कबूतर ही माशाल्लाह इनका बैठा है 3:31 पे
और बहादुर कबूतर भी 6-18 पे दूसरा। माशाल्लाह ये जी माशाल्लाह पूरी छत की टीम। और अब इनका बाहर वाला सेटअप दिखाते हैं। माशाल्लाह छत तो भी दिखा दिए थोड़ी जी। तो छत नज़ारा कुछ और नज़र आएगा। देखो माशाल्लाह दोस्तों बहुत ही खूबसूरत छत है। और जिस तरह के मियाँ साहब ने कहा मैंने गलती सी कि वो ट्रेलिंग वाला काम किया सी, वो फिर एक करी उतो भी दिखावांगे दोस्तों जिस तरह के मैं मुल्तान से दिखाया से। वो आना इधर तार भी इधर आओ। कबूतर बाहर आ गए कि अंदर रहे हो? ओहो चलो रहन दो रहन दो। देखो जी माशाल्लाह हल्का जा एक बार नीचे नीचे हो नीचे क्या सी अब फ्रीलिंग जरा हल्के ही पीछे करनी बस। अगर बाबू जी एक मिनट इधर आओ बस हल्की फ्रीलिंग पीछे करनी। ये देखो जी माशाल्लाह जिदा मैं मुल्तान से दिखाया सी उन्हों सेटअप नू नज़दे मज़र रखते हुए जाहद भाई ने सेम वही सेटअप माशाल्लाह जाहद भाई माशाल्लाह दिखा रहे ने। यह देखो फिर पीछे खिंचना है। यह देखो क्या बात है इस तरह माशाल्लाह पीछे कबूतर इस तरह ही बाहर इस तरह कबूतर पीछे कबूतर बाहर कबूतर भी नहीं टूटना पर कबूतर की हाइट भी जल्दी करेगा और की पकड़ेगा। यह देखो माशाल्लाह क्या खूबसूरत छत का नज़ारा बहुत ही आला और बहुत ही अच्छा सेटअप माशाल्लाह लगाया फैसलाबाद से। ठीक है ओके भाऊ जी ओके ओके सारे ही माशाल्लाह फ्रीलिंग इस तरह ही है। तो तुम इर्द गिर्द भी देख रहे हो बिल्कुल आबादी की छत है कोई गुंजान आबादी से छत नहीं साइडा से माशाल्लाह आबादी है। लो जी हूँ चलने माशाल्लाह नीचे गलबात करते हैं। तो बाऊ भाई ने भी गलबात करांगे और काफ़ी उस्तादा कराम भी बैठे ने सब दोस्तों ने गपशप करते हैं। और आज वैसे भी चांद रात थी कबूतरबाजी थी साढ़े फैसलाबाद चैंपियन ट्रॉफी थी। देखो माशाल्लाह देखो जी बड़ी पहले लाइटिंग का कम रहा इंशाल्लाह वो कहते थोड़ी देर बाद इंशाल्लाह हो जाएगा। क्या बात है जी माशाल्लाह बहुत खूबसूरत बहुत शानदार छत। सर ये बाऊ साहब बाऊ जहा साहब है उनकी छत है ये एरिया डी टाइप में बनती। बाऊ जी बैठो सब दोस्त आए पहले सलाम कर लिए। अस्सलाम वालेकुम भाई साहब भाई साहब क्या हाल ने ठीक हो करिए थे जी अल्हम्दुलिल्लाह। अस्सलाम वालेकुम चाचे हो चाचा जी की हाल ने ठीक हो करिए थे मैं सारा दसांगा जी मैं हूँ लग गई रिपोर्ट मैं पहले सलाम दो सब ने कर ली पान जी की हाल ने ठीक हो करिए थे ठीक है गुल्लू पलवान जी मैं देख रहा पोस्ट गुल्लू पलवान की हाल ने ठीक हो करिए थे ठीक है ये फकीर सैन पलवान जी हाँ जी पलवान जी की हाल ने ठीक हो करिए थे ठीक हो करिए सर ठीक जे उन्हें नाल जी आगा जी की हाल है सर ठीक हो करिए हूँ चलने मेरा अस्सलामुअलैकुम भाई साहब की हाल है ठीक हो सर कबूतरों का भी शौक करवाते हैं क्यों नहीं करवाते हैं जरा भाई साहब की हाल है भाई साहब माशाल्लाह फैसलाबाद च जिस तरह कबूतरबाजी इस टाइम प्रवान चढ़ी है माशाल्लाह मेरे टूर्नामेंट इस टाइम पैंती चौंती छत हो गए ने उम्मीद है शाम तक इंशाल्लाह होर वध जाएगी और कबूतरबाजी बहुत ज़्यादा माशाल्लाह इस टाइम शौक प्रवान चढ़िया की कहना चाहोगे किन ताड़ी माशाल्लाह ताड़ियाँ बहुत खिदमत ने शौक दे बाऊ जी माशाल्लाह बहुत खिदमत ने शौक दे इस हवाले ने एक छत इतनी खूबसूरत तैयार की है की कहना चाहोगे इस हवाले ने थोड़ा लाउडली बोलना आगा जी ने बड़ी मेहनत की थी आगे इन्हों का शौक थी कि मैं जो इंग्लैंड तो आवाना मैं आगे छत बनानी है इन्होंने बल्कि इतने आप लगे रहे मैं उन्होंने
ਅਤੇ ਮਾਸ਼ਾਅੱਲਾ ਬੜਾ ਦੌੜ ਭੱਜ ਕੇ ਕੰਮ ਕਰਾਉਂਦੇ ਸੀ ਇੱਥੇ ਸਾਰਾ, ਲੇਕਿਨ ਇਹਨਾਂ ਨੇ ਡੇਢ ਦੋ ਮਹੀਨੇ ਦੇ ਵਿੱਚ ਨਾ ਛੱਤੇ ਕਵਰ ਕਰ ਲਏ ਔਰ ਕਬੂਤਰ ਵੀ ਛੱਡ ਲਏ, ਕਾਫੀ ਬੱਚੇ ਛੱਡੇ ਸੀ ਔਰ ਠੀਕ ਰਹੇ ਆ। ਕੁਛ ਵਾਇਰਸ ਦੀ ਵਜ੍ਹਾ ਨਾਲ ਇਹ ਸ਼ੌਕ ਨੂੰ ਅੱਗੇ ਨਹੀਂ ਲਿਖਣ ਆ ਰਿਹਾ, ਇਨਸ਼ਾਅੱਲਾ ਅਗਲੇ ਸਾਲ ਤੋਂ ਬਹੁਤ ਆਲਾ ਛੱਤ ਹੋਏਗੀ ਇਨਸ਼ਾਅੱਲਾ। ਔਰ ਕਾਫੀ ਅੱਛੀ ਇਹ ਛੱਤ ਦੀ ਪ੍ਰੋਗਰੈਸ ਰਹੀ ਹੈ, ਬਹੁਤ ਅੱਛੇ ਤਰੀਕੇ ਨਾਲ ਕੱਪ ਜਿੱਤਦੇ ਰਹੇ ਹਾਂ ਔਰ ਬੜੇ ਬੜੇ ਆਲਾ ਫੈਸਲਾਬਾਦ ਦੇ ਏਰੀਏ ਦੇ ਬਹੁਤ ਜ਼ਿਆਦਾ ਕੱਪ ਜਿੱਤੇ ਹਾਂ ਪਿਛਲੇ ਸਾਲ, ਬੇਸ਼ੱਕ ਕੋਈ ਸ਼ੱਕ ਨਹੀਂ ਕੱਪ ਜਿਹੜੇ ਅਸੀਂ ਨਾ ਉਹ ਜਿੱਤੇ ਹਾਂ ਜੀ। ਬਹੁਤ ਨੇ ਬੜੀ ਮਿਹਨਤ ਕੀਤੀ, ਭਾਈ ਕਾਕਾ ਆਗਾ ਜੀ ਦੇ ਬਾਹਰ ਹੁੰਦੇ ਸੀ, ਇਹਨਾਂ ਨੂੰ ਬਸ ਸ਼ੌਕ ਹੀ ਸੀ ਉੱਥੋਂ ਆ ਕੇ, ਇਹਨਾਂ ਨੇ ਕਿਹਾ ਕਿ ਉਹ ਛੱਤ ਛੋਟੀ ਆਈ ਸਭ, ਜਦੋਂ ਮੈਂ ਆਉਂਦਾ ਨਾ ਮੈਂ ਕਿਸੇ ਦੋਸਤ ਨੂੰ ਦਾਵਤ ਨਹੀਂ ਦਿੰਦਾ, ਇਸ ਕਰਕੇ ਛੱਤ ਸਾਡੀ ਛੋਟੀ ਆ। ਉਹਨਾਂ ਨੇ ਛੱਤ ਮਾਸ਼ਾਅੱਲਾ ਬਹੁਤ ਸ਼ੁਕਰੀਆ ਜੀ, ਉਹ ਕਾਫੀ ਦੋਸਤਾਂ ਨੂੰ ਇਨਵਾਈਟ ਵੀ ਕੀਤਾ ਮਾਸ਼ਾਅੱਲਾ ਮਾਸ਼ਾਅੱਲਾ। ਦਸਵੇਂ ਕਰੀਬ ਇਸਤਦਾ ਕਰਾਂਗੇ, ਉਸ ਤੋਂ ਬਾਅਦ ਹਾਈ ਸਾਹਿਬ ਮਾਸ਼ਾਅੱਲਾ ਬਾਊਜੀ ਦੀ ਛੋਟੀ ਛੱਤ ਸੀ ਅਤੇ ਮਾਫ਼ੀ ਨਹੀਂ ਦਿੰਦੇ ਸੀ ਮਾਸ਼ਾਅੱਲਾ, ਪੂਰੇ ਫੈਸਲਾਬਾਦ 'ਚ ਕੱਪਾਂ 'ਚ ਉੱਡਦੇ ਸੀ ਔਰ ਅੱਲਾਹ ਪਾਕ ਐਸਾ ਇੱਜ਼ਤ ਦਿੰਦਾ ਸੀ ਕਿ ਹਰ ਕੱਪ 'ਚ ਮਾਸ਼ਾਅੱਲਾ ਪੋਜੀਸ਼ਨ ਜ਼ਰੂਰ ਆਉਂਦੀ ਸੀ। ਉਹਦੇ ਵਿੱਚ ਮਾਸ਼ਾਅੱਲਾ ਫੈਸਲਾਬਾਦ ਦੀ ਲੋਕੇ ਦੀ ਟੋਮ ਨੋਮੀਨੇਟ ਛੱਤਾਂ ਐਂਟਰੀ ਹੁੰਦੀ ਸੀ, ਲੇਕਿਨ ਫਿਰ ਵੀ ਬਾਊਜੀ ਦੀ ਮਾਸ਼ਾਅੱਲਾ ਕੋਈ ਨਾ ਕੋਈ ਪੋਜੀਸ਼ਨ ਲੱਗ ਜਾਂਦੀ ਸੀ। ਉਹ ਮਿਹਨਤ ਦੇ ਸਿਰ 'ਤੇ ਹੁੰਦੇ ਮਾਸ਼ਾਅੱਲਾ ਇੱਕ ਪਲੇਟਫਾਰਮ ਬਹੁਤ ਅੱਛਾ ਮਿਲ ਗਿਆ ਬਾਊਜੀ ਨੂੰ, ਅਤੇ ਆਉਣ ਵਾਲੇ ਵਕਤ ਬਾਊਜੀ ਤੋਂ ਮੇਰਾ ਖਿਆਲ ਹੈ ਪੰਜਾਬ ਤੋਂ ਘੱਟ ਥੱਲੇ ਗੱਲ ਨਹੀਂ ਕਰਨਗੇ ਇਨਸ਼ਾਅੱਲਾ ਜੀ, ਇਹ ਖੇਡਣਗੇ ਪੰਜਾਬ ਕੱਪ ਵੀ ਖੇਡਣਗੇ ਇਨਸ਼ਾਅੱਲਾ ਜੀ। ਬਹੁ ਆਪ ਵੀ ਬੜੇ ਨਾਡਾਰ ਜਿਹਾ ਪਲੇਅਰ ਆ, ਕਾਕਾ ਜਿਹੜਾ ਨਾ ਉਹ ਬਹੁਤ ਨਾਡਾਰ ਆ, ਠੀਕ ਹੈ, ਬਹੁਤ ਵਾਲਾ ਪਲੇਅਰ ਆ ਜੀ ਮਾਸ਼ਾਅੱਲਾ। ਤੁਹਾਡਾ ਕਿੰਨਾ ਅਰਸਾ ਦਰਾਜ਼ ਤੋਂ ਬਾਊਜੀ ਨਾਲ ਤੱਲਕ ਹੈ? ਬਾਊਜੀ ਨਾਲ ਕੋਈ ਹੋ ਗਿਆ 5-6 ਸਾਲ ਤੱਲਕ ਹੋ ਗਿਆ। ਅਤੇ ਕੋਈ ਐਸੀ 5-6 ਸਾਲਾਂ ਦੀ ਕੋਈ ਦਲੇਰੀ ਨਾਲ ਕੋਈ ਵਾਕਿਆ ਸੁਣਾਓ ਬਾਊਜੀ ਦਾ, ਬੜੀ ਦਲੇਰੀ ਦਾ ਬਾਜ਼ੀ ਹੋਏ, ਬੜਾ ਮਜ਼ਾ ਆਇਆ ਹੋਇਆ ਉਸ ਚੀਜ਼ ਦਾ। ਬਾਊਜੀ ਹਮੇਸ਼ਾ ਇਹੀ ਕਹਿੰਦੇ ਜਦੋਂ ਵੀ ਆਪਾਂ ਖੇਡਣਾ ਆਈ ਸਾਹਿਬ ਨਾਲ ਤਕੜੇ ਬੰਦੇ ਨਾਲ ਖੇਡਣਾ, ਇਹ ਨਾ ਡਰ ਪਲੇਅਰ ਆ, ਇਸੇ ਤਰ੍ਹਾਂ ਕਹਿੰਦੇ ਕਿ ਅਸੀਂ ਜਿਹੜਾ ਕੋਈ ਤਕੜਾ ਬੰਦਾ ਨਾ ਆਈ ਸਾਹਿਬ ਜਿਹੜੇ ਆਪਾਂ ਕੂਕ ਜ਼ਿਆਦਾ ਉਹਦੇ ਨਾਲ ਵਾਂਡਾ ਲਾਉਣਾ। ਮੈਂ ਕਹਿਣਾ ਨਹੀਂ ਵਾਂਡਾ ਨਹੀਂ ਹੁਣ ਅਸੀਂ ਆਪਾਂ ਜਿਹੜੇ ਵਾਂਡਾ ਨੇ ਇਹ ਨਹੀਂ ਲਾਉਣਾ, ਆਪਾਂ ਕੱਪ ਹੀ ਖੇਡਣਾ। ਇਹਨੇ ਕਿਹਾ ਠੀਕ ਹੈ, ਵਾਂਡੇ ਬਹੁਤ ਜ਼ਿਆਦਾ ਲਾਉਂਦੇ ਸੀ ਪਿਛਲੇ ਸਾਲ ਵੀ, ਕਾਫੀ ਲੱਗੇ ਆ, ਮਨਾ ਕੀਤਾ ਤੇ ਉਹਨਾਂ ਕਹਿ ਰੱਖੇ ਮੰਨ ਲੈ ਕੱਪ ਖੇਡਣਾ, ਉਦਾਂ ਹੀ ਪਰਿਵਾਰ ਦਾ ਪਤਾ ਲੱਗ ਜਾਂਦਾ ਕੱਪ ਖੇਡੇ ਨਾਲ। ਬਿਲਕੁਲ ਉਮੀਦ ਆ ਕਿ ਹੁਣ ਅੱਗੋਂ ਵੀ ਵਾਂਡੇ ਮੇਰੇ ਖਿਆਲ ਆ ਛੱਡ ਜਾਣਗੇ ਇਨਸ਼ਾਅੱਲਾ। ਕਿਆ ਚਲੋ ਬਾਜੀ ਬੁਜ਼ੀ ਆ, ਚਲੋ ਸ਼ੌਕ ਹੈ ਕਿ ਉਹ ਕਰ ਲੈਣ ਉਹ ਬਿਹਤਰ ਜੀ। ਵੈਸੇ ਨੂੰ ਪੂਰੀ ਸਾਹਿਬ ਦੀ ਗੱਲ ਸਾਨੂੰ ਬੜੀ ਚੰਗੀ ਲੱਗੀ ਹੈ, ਥੋੜ੍ਹਾ ਲੋ ਕਿ ਉਹ ਕਹਿੰਦੇ ਕਿ ਮਠਿਆਈ ਦੇ ਉੱਤੇ ਖੇਡੋ ਜੀ ਖੇਡਣਾ, ਇਹ ਬੜੀ ਚੰਗੀ ਗੱਲ ਹੈ। ਪੈਸੇ ਕੋਈ ਚੀਜ਼ ਨਹੀਂ, ਕਈ ਮੈਂ ਤੁਹਾਡੀ ਗੱਲ ਕੱਢਦਾ, ਕਈ ਮੈਂ ਨਾ ਕਈ ਜਗ੍ਹਾ 'ਤੇ ਮੈਂ ਵੀ ਬੈਠਾ ਵਾਂ ਗੱਲਾਂ ਸੁਣੀ ਦੇ, ਲੇਕਿਨ ਕਈ ਨਾ ਇਸ ਚੀਜ਼ ਨੂੰ ਬੜਾ ਇਤਰਾਜ਼ ਕਰਦੇ ਨੇ ਕਿ ਮਿਠਾਈ 'ਤੇ ਕਿਉਂ ਸ਼ੌਕ ਅਤੇ ਇਹ, ਅਤੇ ਤੁਸੀਂ ਮਾਸ਼ਾਅੱਲਾ ਗੱਲ ਕੀਤੀ ਤਾਂ ਮੈਂ ਗੱਲ ਕਰ ਲੈਂਦਾ ਕਿ ਮਿਠਾਈ 'ਤੇ ਬੜੀ ਅੱਛੀ ਚੀਜ਼ ਦਾ ਸ਼ੌਕ ਕਰਨਾ ਚਾਹੀਦਾ, ਇੰਜੋਇਮੈਂਟ ਆ, ਕੀ ਕਹਿਣਾ ਚਾਹੋਗੇ ਇਸ ਹਵਾਲੇ ਨੂੰ? ਇਸ ਹਵਾਲੇ ਦਾ ਇਹੀ ਹੈ ਕਿ ਮੈਨੂੰ ਮੀਆਂ ਸਾਹਿਬ ਦੀ ਗੱਲ ਬੜੀ ਅੱਛੀ ਲੱਗੀ ਹੈ ਕਿ ਇਹ ਜਿਹੜਾ ਜੂਆ ਇਹ ਚੰਗੀ ਚੀਜ਼ ਨਹੀਂ ਹੈ, ਬਸ ਵੈਸੇ ਇੱਕ ਸ਼ੌਕ ਆ, ਸ਼ੌਕ ਨੂੰ ਪ੍ਰਮੋਟ ਦਿਓ, ਬਸ ਇਹ ਬਿਹਤਰ ਹੈ ਕਿ ਉਹਨਾਂ ਨੇ ਬਹੁਤ ਅੱਛਾ ਕੀਤਾ ਫੈਸਲਾ ਕਿ ਯਾਰ ਇਹ ਜਿਹੜਾ ਨਾ ਇਸ ਤਰ੍ਹਾਂ ਸ਼ੌਕ ਕਰ ਲਓ, ਬਿਹਤਰ ਆ ਇਹ ਜਿਹੜਾ ਪੈਸਾ, ਪੈਸਾ ਤਾਂ ਆਉਣ ਜਾਣ ਵਾਲੀ ਸ਼ਾਇਦ, ਲੇਕਿਨ ਇਹ ਜੂਏਬਾਜ਼ੀ ਆ, ਅਸੂਲਣ ਦੇਖਿਆ ਜਾਏ ਇਹ ਜੂਆ ਜੀ, ਚਲੋ ਫਿਰ ਉਹ ਲਾ ਤਰ ਫਿਰ ਲੋਕ ਜਿਹੜੇ ਆ ਨਾ ਗੱਲਾਂ ਵੀ ਉਹ ਜਦੋਂ ਕੋਈ 10-20-30-50 ਹਜ਼ਾਰ ਲੱਗਿਆ ਹੁੰਦਾ ਉਹ ਗੱਲਾਂ ਹੋਰ ਕਰਦੇ ਹੋਰ ਕਰਦੇ, ਉਹ ਲੜਾਈ ਦਾ ਬਾਇਸ ਵੀ ਬਣਦਾ, ਉੱਥੋਂ ਹੀ ਸ਼ੁਰੂ ਹੁੰਦਾ ਜੀ। ਜੀ ਜੀ ਚਲੋ, ਬਹੁਤ ਸ਼ੁਕਰੀਆ ਜੀ। ਇਹ ਜੀ ਉਸਤਾਦ ਅਬਦੁਲ ਫੈਜ਼ ਸਾਹਿਬ ਮਾਸ਼ਾਅੱਲਾ ਯੂਨਾਈਟਡ ਕਿਚਨ ਕੇ ਸਦਰ ਹੈ। ਅਸਲਾਮ ਅਲੈਕੁਮ ਚਾਚਾ ਜੀ, ਕੀ ਹਾਲ ਨੇ? ਠੀਕ ਹੋ? ਸਿਹਤ ਠੀਕ ਹੈ? ਹਾਂਜੀ ਸਰਾਤ ਬਰਸਾ ਮਾਸ਼ਾਅੱਲਾ ਸਾਊਦੀ ਅਰਬ ਮਾਸ਼ਾਅੱਲਾ ਪੂਰੀ ਦੀ ਸ਼ੌਕ ਕੀਤਾ ਹਾਈ ਸਾਹਿਬ ਨੇ, ਤਾਂ ਹਾਈ ਸਾਹਿਬ ਤੁਸੀਂ ਦੇਖਦੇ ਹੋ ਮਾਸ਼ਾਅੱਲਾ ਛੱਤ ਦੇਖ ਕੇ ਇਤਨਾ ਖੂਬਸੂਰਤ ਛੱਤ ਬਣੀ ਹੈ, ਅਤੇ ਆਉਣ ਵਾਲੇ ਵਕਤਾਂ 'ਚ ਮਾਸ਼ਾਅੱਲਾ ਕੀ ਹੋਣਗੇ ਇਹਨਾਂ ਦੇ ਸ਼ਡਿਊਲ? ਦੇਖੋ ਜੀ, ਆਉਣ ਵਾਲੇ ਵਕਤ ਦੇ ਵਿੱਚ ਮਾਸ਼ਾਅੱਲਾ ਬਹੁਤ ਅੱਛਾ ਯਾਨੀ ਸ਼ੌਕ ਹੋਏਗਾ, ਜਿਹੜਾ ਚੀਜ਼ ਦੇਖਣ ਵਾਲੀ ਹੁੰਦੀ ਹੈ ਛੱਤ, ਛੱਤ ਮੌਜੂਦ ਸਾਡੇ ਆਪਣਾ ਪੋਜੀਸ਼ਨ ਬਣ ਗਿਆ ਹੁਣ ਅੱਲਾਹ ਦੇ ਫਜ਼ਲ ਨਾਲ, ਠੀਕ ਹੈ। ਸ਼ੁਕਰ ਦਾ ਮੇਲ, ਸ਼ੁਕਰ ਮੇਲਾ ਤਾਂ ਹੁੰਦਾ ਹੀ ਰਹਿਣਾ, ਕਿਉਂਕਿ ਹਰ ਸ਼ੌਕ ਜਿਹੜਾ ਸਭ ਨੂੰ ਬਿਹਤਰ ਜਿਹੜਾ ਵਾ, ਪਿੱਛੇ ਬੈਕ ਹੋਣੀ ਚਾਹੀਦੀ, ਬੈਕ ਅਲਹਮਦੁਲਿਲਾ ਸਹੀ ਹੈ, ਸ਼ੌਕ ਇਨਸ਼ਾਅੱਲਾ ਕਿਉਂ ਹੋਣਗੇ। ਐਤਕੀ ਤਾਂ ਚਲੋ ਵਾਇਰਸ ਹੋ ਗਿਆ, ਵਾਇਰਸ ਆ ਗਿਆ ਜਾਨਵਰਾਂ ਦੇ ਵਿੱਚ ਨਵੀਂ ਛਾਦਾ ਕਰਕੇ, ਜੀ ਜੀ, ਤੋ ਇਨਸ਼ਾਅੱਲਾ ਆਉਂਦੇ ਸਾਲ ਸ਼ੌਕ ਹੋਏਗਾ ਔਰ ਦਿਲ ਖੁੱਲ ਕੇ ਇਨਸ਼ਾਅੱਲਾ। ਕੀ ਬਾਤ ਹੈ ਜੀ, ਬਹੁਤ ਸ਼ੁਕਰੀਆ ਜੀ, ਲੈਵਲ ਤੇ ਹੋਏਗਾ ਇਨਸ਼ਾਅੱਲਾ। ਕੀ ਬਾਤ, ਕੀ ਬਾਤ, ਹੁਣ ਚੱਲਦੇ ਹਾਂ ਅਸੀਂ ਬਾਊਜੀ। ਜੀ ਅਸਲਾਮ ਅਲੈਕੁਮ, ਬਾਊ ਜੀ ਕੀ ਹਾਲ ਨੇ? ਠੀਕ ਹੋ? ਕਰੀਏ ਤੇ ਬਾਊ ਜੀ, ਮੇਰੀ ਬੜੀ ਖੁਆਇਸ਼ ਰਹੀ ਹੈ ਕਿ ਤੁਹਾਡੇ ਨਾਲ ਲਾਈਵ ਆਈਏ, ਲੇਕਿਨ ਸਮ ਟਾਈਮ ਕਰ ਤੁਹਾਡੇ ਕੋਲ ਕਦੀ ਟਾਈਮ ਕਦੀ ਮੇਰੇ ਕੋਲ ਕਦੀ ਮੌਕਾ ਨਹੀਂ ਬਣਿਆ ਮਾਸ਼ਾਅੱਲਾ, ਤੁਸੀਂ ਜਿੱਤਦੇ ਰਹੇ ਮਾਸ਼ਾਅੱਲਾ, ਇਸ ਤਰ੍ਹਾਂ ਵੱਡਾ ਪਲੇਟਫਾਰਮ 'ਤੇ ਤੁਸੀਂ ਆ ਗਏ ਹੋ ਕਿ ਹੁਣ ਲਾਈਵ ਆਏ ਬਗੈਰ ਗੁਜ਼ਾਰਾ ਨਹੀਂ ਸੀ, ਮੇਰੇ ਵੱਲੋਂ ਮਾਸ਼ਾਅੱਲਾ ਤੁਹਾਨੂੰ ਹਮੇਸ਼ਾ ਨੂੰ
बेहतरी तो बेहतरी का ये नाम है, अच्छे तो अच्छा शौक करन दा है। हर बंदे दी ख्वाहिश हुंदी है कि मैं बेहतर ते अच्छा शौक करा। बेशक ਤੇ ਆਪਣੇ ਉਸਤਾਦ ਕੌਣ ਹੈ ਇਸ ਸਰ? ਹਾਂਜੀ ਅਬਦੁਲ ਵੇਈ ਸਾਹਿਬ। ਤੇ ਤੁਹਾਡੇ ਉਸਤਾਦ ਜੀ ਨੇ ਮਾਸ਼ਾਅੱਲਾ? ਹਾਂਜੀ ਮੇਰੇ ਉਸਤਾਦ ਜੀ ਨੇ। ਪਹਿਲੇ ਮੈਂ ਭਾਈ ਵੀ ਨੇ ਮੇਰੇ ਉਸਤਾਦ ਵੀ ਨੇ। ਦੇਖੋ ਮਾਸ਼ਾਅੱਲਾ ਦੋਸਤਾਂ, ਮੈਨੂੰ ਨਹੀਂ ਪਤਾ ਸੀ ਇਹ ਗੱਲ, ਲੇਕਿਨ ਮੈਂ ਪੁੱਛ ਲਈ। ਇਹ ਦੋਵੇਂ ਉਸਤਾਦ ਸ਼ਾਗਿਰਦ ਨਾਲ ਮਾਸ਼ਾਅੱਲਾ ਪਹਿਲੇ ਮੈਂ ਤਾਰਫ ਕਰਾ ਚੰਗਾ ਉਸਤਾਦ ਹਾਜੀ ਅਬਦੁਲ ਵੇਈ ਸਾਹਿਬ ਔਰ ਉਹਨਾਂ ਦੇ ਸ਼ਾਗਿਰਦ ਨੇ ਬਹੁਤ ਜ਼ਿਆਦਾ ਸਾਹਿਬ ਤੇ ਉਸਤਾਦੀ ਵੀ ਉਸਤਾਦੀ ਬਿਲਕੁਲ ਉਹ ਦੱਸਦਾ ਤੇ ਬਹੁਤ ਜੀ ਮਾਸ਼ਾਅੱਲਾ ਫੈਸਲਾਬਾਦ ਦੇ ਵਿੱਚ ਇੱਕ ਮੈਂ ਤੁਹਾਡੀ ਛੱਤ ਦੀ ਇੱਕ ਬੜੀ ਖੂਬਸੂਰਤ ਛੱਤ ਦਾ ਇਜ਼ਾਫਾ ਕੀਤਾ ਤੁਸੀਂ ਅਤੇ ਆਉਣ ਵਾਲੇ ਵਕਤਾਂ 'ਚ ਮਾਸ਼ਾਅੱਲਾ ਪੂਰਾ ਫੈਸਲਾਬਾਦ ਵੀ ਖੇਲੋ ਹੋਏ ਆ, ਪੰਜਾਬ ਲੈਵਲ ਤੱਕ ਜੇਠ ਦੀ ਬਾਜ਼ੀ ਦਾ ਵੀ ਹੈ ਮਾਹੌਲ ਇਨਸ਼ਾਅੱਲਾ ਤਾਲਾ। ਖਲਦਾ ਤੇ ਰੱਬ ਨੂੰ ਹੀ ਪਤਾ ਜੀ ਜੀ, ਲੇਕਿਨ ਇਨਸਾਨ ਤੇ ਬਸ ਸ਼ਰਤ ਜ਼ਿੰਦਗੀ ਦੀ ਸਾਰੇ ਕੰਮ ਜ਼ਿੰਦਗੀ ਰਵੇ ਤੇ ਇਨਸ਼ਾਅੱਲਾ ਅੱਲਾ ਬਿਹਤਰ ਹੀ ਕਰੇਗਾ। ਤੇ ਇਸ ਟਾਈਮ ਮਾਸ਼ਾਅੱਲਾ ਤੁਹਾਡੇ ਕੋਲ ਖੁੱਡੇ 'ਚ ਕਿਹੜੀ ਬਰੀਡ ਜ਼ਿਆਦਾ ਪਈ? ਬਰੀਡ ਡੱਬ ਵਾਲੇ ਜ਼ਿਆਦਾ, ਡੱਬ ਵਾਲੇ ਜ਼ਿਆਦਾ ਕਿੰਨਾ ਕਿ ਮੀਆਂ ਸਾਹਿਬ ਵਾਲੇ? ਹਾਂ ਮੀਆਂ ਸਾਹਿਬ ਵਾਲੇ, ਹੋਰ ਸਾਡੇ ਕੋਲ ਹੈ ਹੀ ਨਹੀਂ ਹੋਰ ਕੋਈ ਕਬੂਤਰ ਨਹੀਂ। ਇਹ ਮੈਂ ਦੇਖਿਓ ਫਰੀਲਿੰਗ ਦੇਖੀ ਮਾਸ਼ਾਅੱਲਾ, ਤੁਸੀਂ ਬੜਾ ਅੱਛਾ ਸੈਟਅਪ ਲਗਾਇਆ, ਇਹ ਕਿਸੇ ਤੁਸੀਂ ਕੀ ਫਾਇਦਾ ਇਸ ਚੀਜ਼ ਦਾ? ਇਸ ਚੀਜ਼ ਦਾ ਫਾਇਦਾ ਹੈ ਕਿ ਤੜ ਵੀ ਆਸਾਨੀ ਨਾਲ ਜਾਂਦੇ ਆ, ਨਿਕਲ ਵੀ ਆਸਾਨੀ ਨਾਲ ਜਾਂਦੇ ਆ, ਨਿਕਲਦਾ ਨਾਲ ਹੀ ਕਬੂਤਰ ਸਮਾਨ ਜਲਦੀ ਹਾਈਟ ਪਕੜ ਲੈਂਦਾ। ਮੇਰਾ ਖਿਆਲ ਕਬੂਤਰ ਨੂੰ ਨਿਕਲਣੇ ਦਾ ਜ਼ਿਆਦਾ ਔਖਾ ਹੁੰਦਾ, ਉਹਦਾ ਕੁੰਦਾ ਵਗੈਰਾ ਡੈਮੇਜ ਨਹੀਂ ਹੁੰਦਾ, ਕਿਤੇ ਵੱਜਦਾ ਨਹੀਂ, ਕਿਤੇ ਉੱਠ ਕੇ ਸੁਣਨਾ ਹੀ ਬਾਹਰ ਅੱਧਾ ਖੋਲੀ ਜਾਂਦਾ ਉਹ ਤੇ ਉਹ ਫਿਰ ਨਿਕਲਣਾ ਆਸਾਨ ਹੋ ਜਾਂਦਾ, ਨਿਕਲਣਾ ਆਸਾਨ ਹੋ ਜਾਂਦਾ। ਬਹੁਤ ਸ਼ੁਕਰੀਆ ਭਾਈ ਸਾਹਿਬ। ਕਿਤਨੀ ਦੀ ਏਜ ਗੁਜ਼ਰ ਗਈ ਤੁਹਾਨੂੰ ਏਜ ਬਾਜ਼ੀ ਕਰਦਿਆਂ ਦੀ? ਕੋਈ ਆਪਣੀ ਜ਼ਿੰਦਗੀ ਦੀ ਕੋਈ ਅੱਛੀ ਬਾਜ਼ੀ ਦੀ ਕੋਈ ਗੱਲ ਸੁਣਾਓ। ਕਬੂਤਰਬਾਜ਼ ਕੋਈ ਵੀ ਉਹਨੂੰ ਬਚਪਨ ਤੋਂ ਹੀ ਕਬੂਤਰਬਾਜ਼ੀ ਦੀ ਆਦਤ ਪੈਂਦੀ ਆ, ਉਹ ਜ਼ਿੰਦਗੀ ਲੰਘ ਜਾਂਦੀ। ਅੱਛਾ, ਕਬਰ ਦੀਆਂ ਕੰਧਾਂ ਤੇ ਕਰੇ ਛੱਡਦੀ ਤਾਂ ਹੈ, ਛੱਡਦੀ ਤਾਂ ਹੈ ਨਹੀਂ ਬੇਸ਼ੱਕ। ਕਹਿੰਦੇ ਕਿ ਕੋਈ ਬਾਜ਼ੀ ਦੀ ਅਸੀਂ ਗੱਲ ਸੁਣਾਓ ਦੋਸਤਾਂ ਨੂੰ, ਜਿਹੜੀ ਬਾਜ਼ੀ ਦੀ ਮਾਸ਼ਾਅੱਲਾ ਤੁਹਾਡੀ ਯਾਦਗਾਰ ਹੋਈ ਪੂਰੀ ਲਾਈਫ 'ਚ? ਬਾਜ਼ੀ ਤਾਂ ਸਾਰੀਆਂ ਯਾਦਗਾਰ ਹੀ ਹੁੰਦੀਆਂ, ਕਈ ਕਿਤੇ ਕੋਈ ਹੁੰਦੀ ਹੈ ਜਿਹਦੇ ਕੋਈ ਇਨਸਾਨ ਪੂਰੀ ਜ਼ਿੰਦਗੀ ਨਹੀਂ ਭੁੱਲਦਾ? ਜਿਸ ਤਰ੍ਹਾਂ ਕਿ ਕਹਿ ਰਹੇ ਆਪਣਾ ਬਾਈ ਨੇ ਗੱਲ ਸੁਣਾਈ, ਤਾਰ ਬਾਈ ਨੇ, ਕਿ ਤੁਸੀਂ ਹਲਫ ਤੇ ਗੱਲ ਹੈ ਕਿ ਮੈਂ ਹਲਫ ਨਹੀਂ ਦੇਣਾ, ਤੁਸੀਂ ਮੇਰਾ ਕਬੂਤਰ ਕੱਢ ਦਿਓ ਮੁਜਰੇ ਲਈ, ਕੋਈ ਗੱਲ ਸੁਣਾਈ ਕਿ? ਹਾਂਜੀ ਹਾਂਜੀ, ਉਹ ਕਬੂਤਰ ਆਏ ਸੀ 93 ਤੋਂ ਬਾਅਦ 3-4 ਇਕੱਠੇ। ਅੱਛਾ, 3 ਕਬੂਤਰ ਘਰ ਬਹਿ ਗਏ ਸੀ ਤੇ ਇੱਕ ਕਬੂਤਰ ਦਾ ਮਾੜਾ ਜਾਂ ਕੁੰਦਾ ਲੱਗਾ ਤੇ ਉਹ ਸਾਈਡ ਤੇ ਹਟ ਗਿਆ। ਅੱਛਾ, ਉਹ 2-4-5 ਮਿੰਟ ਬਾਅਦ ਆ ਗਿਆ, ਨਾ ਤੇ ਮੈਂ ਦੇਖਿਆ ਕਿਤੇ ਬੈਠਾ ਜਾਂ ਕਿਸੇ ਹੋਰ ਨੇ ਦੇਖਿਆ ਹੋਵੇ, ਉਹ ਕਿਸੇ ਨੇ ਵੀ ਨਹੀਂ ਦੇਖਿਆ। ਅੱਛਾ, ਤੇ ਉਹ ਕਹਿੰਦੇ ਸੀ ਕਿ ਤੁਸੀਂ ਹਲਫ ਦੇ ਦਿਓ ਇਹਦਾ ਕਿ ਕਬੂਤਰ ਘਰ ਆ ਗਿਆ ਵਾ, ਅਸੀਂ ਲਿਖ ਦਿੰਦੇ ਹਾਂ। ਮੈਂ ਕਿਹਾ ਵੀ ਮੈਂ ਤਾਂ ਨਹੀਂ ਹਲਫ ਦੇਣਾ, ਕਿਉਂਕਿ ਮੈਂ ਦੇਖਿਆ ਨਹੀਂ ਕਿਤੇ। ਬੜੀ ਅੱਛੀ ਨਾ, ਮੈਂ ਕਬੂਤਰ ਬਾਜ਼ੀ ਹਲਫ ਮੰਨਦਾ ਹਾਂ, ਬੜੀ ਅੱਛੀ ਬਾਤ ਹੀ ਨਹੀਂ ਅੱਛੀ ਹੈਗੀ। ਉਹ ਇਸ ਵਾਸਤੇ ਫਿਰ ਅਸੀਂ ਬਾਜ਼ੀ ਦੇ ਦਿੱਤੀ ਸੀਗੀ, ਲੇਕਿਨ ਕਸਮ ਨਹੀਂ ਸੀ ਦਿੱਤੀ ਕਿ ਨਹੀਂ ਬਈ ਮੈਂ ਨਹੀਂ, ਮੈਂ ਦੇਖਿਆ ਹੀ ਨਹੀਂ ਇੱਕ ਚੀਜ਼ ਨੂੰ ਮੈਂ ਕਿਸ ਤਰ੍ਹਾਂ ਕਸਮ ਖਾਈ, ਕਿਸ ਤਰ੍ਹਾਂ ਮੰਨ ਲਾ। ਬਿਲਕੁਲ, ਤੇ ਉਸ ਤੋਂ ਬਾਅਦ ਮਾਸ਼ਾਅੱਲਾ ਦੱਸਿਆ ਗਿਆ ਜੰਮੂ ਨੇ ਫਿਰ ਐਂਟਰੀ ਕੀਤੀ ਹੈ 10 ਕੱਪ ਕੇ ਲਈ, 10 ਜੀ ਮਾਸ਼ਾਅੱਲਾ ਪੋਜੀਸ਼ਨ। ਅੱਲਾ ਪਾਕ ਦੇ ਕੰਮ ਹੈ ਜੀ, ਇਨਸਾਨ ਸੱਚਾਈ ਵਾਲੇ ਬਣੇ ਜਾਵੇ ਬਿਹਤਰ ਤੇ ਇਹੀ ਆ, ਉਹਨੂੰ ਸਿਲਾ ਮਿਲਦਾ ਜੀ, ਬੇਸ਼ੱਕ ਸਿਲਾ ਮਿਲਦਾ, ਅੱਲਾ ਪਾਕ ਨੇ ਸਿਲਾ ਦੇਣਾ ਹੁੰਦਾ, ਇਨਸਾਨ ਦੇ ਇਖਤਿਆਰ 'ਚ ਨਹੀਂ ਹੈ। ਸ਼ੌਕ ਕਰਾਓਗੇ ਸਾਨੂੰ ਕੋਈ 2-4 ਕਬੂਤਰਾਂ ਦਾ ਅੱਛਿਆਂ ਦਾ? ਦੋਸਤ ਕਹਿ ਰਹੇ ਕੋਈ 2-4 ਕਬੂਤਰਾਂ ਦਾ ਸ਼ੌਕ ਕਰਾਓ। ਮੀਆਂ ਸਾਹਿਬ ਕੋਈ ਨਹੀਂ, ਕਿਹੜੇ ਮੀਆਂ ਸਾਹਿਬ ਵਾਲੇ? ਅੱਛਾ, ਹਾਂ ਸਾਹਿਬ ਵਾਲੇ 1-2 ਹੈਗੇ ਜਿਹੜੇ ਜੋੜਿਆਂ ਵਿੱਚ। ਹਾਂ ਚਲੋ, ਜਿਹੜੇ ਦੇਖ ਦੋ ਪੀਸ ਜਿਹੜੇ ਛੱਤ ਤੇ ਪਏ ਨੇ ਮਿਲੂ ਦਾ, ਬਾਕੀ ਤਾਂ ਕਰਨੇ ਜੀ। ਸਹਿਬ ਭੱਟੀ ਭਾਈ, ਕੀ ਹਾਲ ਹੈ ਸਰ? ਖਰੀ ਸਿੰਘ ਜਨਾਬ, ਮੇਰੇ ਬੜੇ ਭਾਈ, ਜੀ ਗੱਲੂ ਭਾਈ, ਗੱਲੂ ਭਾਈ ਮਾਸ਼ਾਅੱਲਾ ਤੁਹਾਡੇ ਇਲਾਕੇ 'ਚ ਬੜੀ ਵੱਡੀ ਔਰ ਬੜੀ ਖੂਬਸੂਰਤ ਛੱਤ ਬਣੀ ਹੈ, ਤੁਸੀਂ ਸਪੋਰਟ ਕਰੋਗੇ ਪੂਰੀ ਛੱਤ ਨੂੰ? ਇਨਸ਼ਾਅੱਲਾ ਜੀ, ਅਸੀਂ ਇਸ ਤੋਂ ਬੱਚੇ ਵੀ ਛੱਡ ਰਹੇ ਹਾਂ। ਅੱਛਾ, ਅਸੀਂ ਸ਼ੌਕ ਵੀ ਕਰਾਂਗੇ, ਪੰਜਾਬ ਕੱਪ ਵੀ ਖੇਡਾਂਗੇ ਤੇ ਮਾਜ਼ੀਆਂ ਵੀ ਖੇਡਾਂਗੇ। ਕੀ ਬਾਤ ਹੈ ਜੀ, ਪੂਰੀ ਸਪੋਰਟ ਹੈ ਜੀ? ਪੂਰੀ ਸਪੋਰਟ ਹੈ। ਕੀ ਬਾਤ ਹੈ ਜੀ, ਜਾਨੀ ਵੀ ਤੇ ਮਾਲੀ, ਜਾਨੀ ਦੇ ਮਾਲੀ, ਕੀ ਬਾਤ ਹੈ ਜੀ। ਸਾਡੇ ਜੀ ਸਟਾਰਸ ਵੱਲੋਂ ਤਾਂ ਸੁਭ ਦੀ ਖਲਾਫਤ ਆ ਜੀ ਜੀ, ਬੜੇ ਪਿਆਰ ਵਾਲੇ ਜੀ ਹੈ ਜੀ ਸਾਡੇ। ਅੱਛਾ, ਤੇ ਬਲਕਿ ਜਿਹੜਾ ਵੀ ਸਾਡਾ ਕੋਈ ਜਾਨੀ ਕਿ ਬੰਦਾ ਸਾਡਾ ਆਪਣਾ ਜ਼ਾਤੀ ਹੈ ਨਾ ਸਾਡੇ ਡੱਬ ਦੇ ਵਿੱਚੋਂ, ਤੇ ਉਹਦੇ ਨਾਲ ਬਹੁਤ ਤਾਵਲ ਕਰ ਰਹੇ ਨੇ। ਕੀ ਬਾਤ, ਬਗੈਰ
ਦੂਜੀ ਮਸ਼ਲ ਹੈ ਤਸੀਰ ਵਾਲੇ ਕਾਂਟੇ ਵਾਲੇ ਮਸ਼ਲ ਮਾਦੀ ਦਿਖਾ ਰਿਹਾ ਸਾਹਿਬ ਫਿਰ ਥੋੜ੍ਹਾ ਜਿਹਾ ਤੁਹਾਨੂੰ ਅੱਗੇ ਹੋਣਾ ਬਸ ਥੋੜ੍ਹਾ ਮਾਸ਼ਾਅੱਲਾ ਮੀਆਂ ਸਾਹਿਬ ਵਾਲੇ ਕਾਂਟੇ ਵਾਲੇ ਕਬੂਤਰ ਮੇਰੇ ਕੋਲ ਆਉਣਾ ਅੰਦਰ ਲੈ ਅੱਖ ਦੇ ਉੱਪਰ ਉਂਗਲ ਮਾਰਨੀ ਦੇਖੋ ਜੀ ਮਾਸ਼ਾਅੱਲਾ ਦੋਸਤੋ ਸ਼ੌਕ ਕਰੋ ਓਕੇ ਤੁਹਾਨੂੰ ਇਹਦਾ ਕੁੰਦਾ ਦਿਖਾਉਂਦੇ ਮਾਸ਼ਾਅੱਲਾ ਬਗਲ ਬਗਲ ਦੇਖੋ ਇਸ ਕਬੂਤਰ ਦੀ ਤੁਸੀਂ ਤਿੱਲੀ ਦੇਖੋ ਐਂਡ ਪਲ ਪਰ ਮਾਸ਼ਾਅੱਲਾ ਐਂਡ ਵਾਲੇ ਦੋ ਪਰ ਦੇਖੋ ਬਹੁਤ ਹੀ ਸ਼ਾਨਦਾਰ ਮਾਸ਼ਾਅੱਲਾ ਪੂਰਾ ਟੇਲ ਦੇਖੋ ਇਸ ਕਬੂਤਰ ਦੀ ਬਹੁਤ ਆਲਾ ਮਾਸ਼ਾਅੱਲਾ ਕਾਂਟੇ ਵਾਲੇ ਮੀਆਂ ਸਾਹਿਬ ਵਾਲੇ ਤੁਸੀਂ ਦਿਖਾਓ ਸਾਹਿਬ ਮੈਂ ਮੋਬਾਈਲ ਲਾ ਲੈਂਦਾ ਇਹ ਵੀ ਜੀ ਪੱਠਾ ਉਹਨਾਂ ਦੇ ਵਿੱਚੋਂ ਹੀ ਹੈ ਕਾਂਟੇ ਵਾਲੇ ਦੇ ਪੱਠਾ ਮਾਸ਼ਾਅੱਲਾ ਮੀਆਂ ਸਾਹਿਬ ਦੇ ਕਾਂਟੇ ਵਾਲੇ ਨੀਚੇ ਨੀਚੇ ਦੇਖੋ ਨੀਚੇ ਦੇਖੋ ਕੀ ਬਾਤ ਹੈ ਮਾਸ਼ਾਅੱਲਾ ਹੁਣ ਪਰ ਦੇਖੋ ਉੱਧਰ ਲਓ ਉੱਧਰ ਲਓ ਉੱਧਰ ਦੇਖੋ ਮਾਸ਼ਾਅੱਲਾ ਦੋਸਤੋ ਧਾਗਾ ਲੈਸ ਕਰ ਰਿਹਾ ਮਾਸ਼ਾਅੱਲਾ ਪੱਠਾ ਦਸੀ ਕੰਨੀ ਦੀ ਆ ਰਹੀ ਹੈ ਓਕੇ ਸਾਹਿਬ ਡਬਲ ਡਬਲ ਨਜ਼ੀਰ ਵਾਲੀ ਜੀ ਜੀ ਡੱਬਲ ਹੈ ਮੇਨ ਵੀਰ ਸਾਹਿਬ ਵਾਲੇ ਮਾਸ਼ਾਅੱਲਾ ਹਲਿਆ ਵੀ ਪੱਠਾ ਹੈ ਪੂਰਾ ਸਾਫ ਬਣੇਗਾ ਫਿਰ ਸੈੱਟ ਹੋ ਜਾਏਗਾ ਹੋਰ ਕੀ ਬਾਤ ਜੀ ਮਾਸ਼ਾਅੱਲਾ ਇਹਦੀ ਵੀ ਬਗਲ ਦੇਖੋ ਮਾਸ਼ਾਅੱਲਾ ਪੂਰੀ ਪੂਰੀ ਮਾਸ਼ਾਅੱਲਾ ਉਂਗਲਾਂ ਜਿਹੜੇ ਬਗਲ ਹੈ ਅਤੇ ਕਿਆ ਬਾਤ ਹਲੇ ਪੱਠਾ ਦਸ ਪਰ ਸਾਫ ਕਰ ਜਾਏਗਾ ਹੋਰ ਮਾਸ਼ਾਅੱਲਾ ਖੂਬਸੂਰਤ ਪਰ ਅੱਛੇ ਹੋ ਜਾਣਗੇ ਜੀ ਬਹੁਤ ਡਬਲ ਜੀ ਡਬਲ ਹੈ ਮਾਸ਼ਾਅੱਲਾ ਇਹ ਪੱਠੇ ਨੇ ਜੀ ਅੱਗੋਂ ਨਾ ਪੱਠੀਆਂ ਪੱਠੇ ਜੋੜਿਆਂ ਲਈ ਇਹ ਡੱਕੇ ਨੇ ਇੱਥੇ ਲੈ ਕੇ ਆਏ ਨੇ ਜੀ ਜੀ ਇਹ ਹੁਣ ਇਹ ਤੋਂ ਘਰ ਲੈ ਜਾਣਗੇ ਕੀ ਬਾਤ ਹੈ ਮਾਸ਼ਾਅੱਲਾ ਹੁਣ ਬਗਲ ਕੋਲ ਇਹ ਦੇਖੋ ਮਾਸ਼ਾਅੱਲਾ ਭਾਈ ਸਾਹਿਬ ਪਰ ਦੇਖ ਰਹੇ ਉਹ ਸਟੇਟ ਜਾ ਰਿਹਾ ਅੱਗੋਂ ਫਿਰ ਹਾਕੀ ਬਣੀ ਬੈਂਡ ਹੋਇਆ ਪਰ ਦੇਖੋ ਹੈ ਪਰ ਵੀ ਸਪਰਿੰਗਾਂ ਆ ਗਈਆਂ ਮਾਸ਼ਾਅੱਲਾ ਮਾਸ਼ਾਅੱਲਾ ਔਰ ਐਂਡ ਵਾਲੇ ਪਰ ਦੇਖੋ ਬਿਲਕੁਲ ਹੈ ਇਹ ਦੇਖੋ ਦੋ ਤਿੰਨ ਪਰ ਜ਼ਰਾ ਕਿ ਜਿਸ ਤਲਵਾਰ ਪਰ ਰਹੇ ਮਾਸ਼ਾਅੱਲਾ ਬਿਲਕੁਲ ਉਂਗਲ ਦੀ ਸੀਧੇ ਬਣੇ ਪਰ ਸਟੇਟ ਜਾ ਰਹੇ ਅੱਗੋਂ ਤਾਂ ਸਟੇਟ ਜਾ ਰਹੇ ਫਿਰ ਬਾਹਰ ਹੋ ਰਹੇ ਨੇ ਐਂਡ ਦੇ ਬਹੁਤ ਹੀ ਸ਼ਾਨਦਾਰ ਕਬੂਤਰੇ ਮਾਸ਼ਾਅੱਲਾ ਇਹ ਵੀ ਮੀਆਂ ਸਾਹਿਬ ਵਾਲਾ ਕਬੂਤਰ ਹੈ ਜੀ ਸੇਬਿਆਂ ਵਾਲਾ ਇਹ ਜੀ ਮੀਆਂ ਸਾਹਿਬ ਵਾਲੇ ਮਾਸ਼ਾਅੱਲਾ ਸੇਬੇ ਵਾਲੇ ਕਬੂਤਰ ਸੀ ਉਹਨਾਂ 'ਚ ਕਬੂਤਰ ਹੈ ਮਾਸ਼ਾਅੱਲਾ ਕਿਆ ਬਾਤ ਮਾਸ਼ਾਅੱਲਾ ਬਹੁਤ ਹੀ ਆਲਾ ਹੁਣ ਬਗਲ ਖੋਲੋ ਦੇਖੋ ਛੱਟ ਦੇਖੋ ਮਾਸ਼ਾਅੱਲਾ ਇਹਦੇ ਜਿਵੇਂ ਵਾਧਾ ਜਾਏਗਾ ਸਾਫ਼ ਹੁੰਦਾ ਜਾਏਗਾ ਹੋਰ ਛੱਟ ਮਾਸ਼ਾਅੱਲਾ ਗਹਿਰੇ ਕਰ ਜਾਏਗਾ ਬਿਲਕੁਲ ਇਸੇ ਤਰ੍ਹਾਂ ਜੀ
ਮਾਸ਼ਾਅੱਲਾ ਨੌਵੀਂ ਪਰਤ ਹੈ ਇਹਦੀ ਬਗਲ ਮਾਸ਼ਾਅੱਲਾ ਹੋਰ ਖੂਬਸੂਰਤ ਬਣ ਜਾਏਗੇ ਆਉਣ ਵਾਲੇ ਵਕਤਾਂ 'ਚ ਮਾਸ਼ਾਅੱਲਾ ਬਹੁਤ ਪਿਆਰਾ ਬਣ ਜਾਏਗਾ ਓਕੇ ਮਾਸ਼ਾਅੱਲਾ ਹਾਈ ਸਾਹਿਬ ਖੁੱਲ੍ਹੀ ਦਿਖਾਉਂਦੇ ਤੁਹਾਨੂੰ ਜੀ ਆਏਗਾ ਸਾਹਿਬ ਮੀਆਂ ਸਾਹਿਬ ਤੇ ਕਰਵਾਇਆ ਸੀ ਅੱਛਾ ਜੀ ਅੱਛਾ ਇਹਦਾ ਪਿਓ ਡੱਬਾ ਵਾਲਾ ਤੇ ਮਾਤੀ ਟੈਡੀ ਅੱਛਾ ਜੀ ਤੁਸੀਂ ਪਹਿਲਾ ਕਬੂਤਰ ਹੈ ਨਾ ਨਹੀਂ ਮੂਵੀ ਵਾਲਾ ਨਾ 6 ਆਨ ਰਿਕਾਰਡ ਕਹਿ ਰਹੇ ਹਾਂ ਹਾਂ 6 ਕਬੂਤਰਾਂ ਨੂੰ ਪੜਾਇਆ ਸੀਗਾ ਕੱਲਾ ਹੀ ਕੱਲਾ 6 ਕਬੂਤਰਾਂ ਨਾਲ ਪੜਿਆ ਕਬੂਤਰਾਂ ਦੇ ਨਾਲ ਅੱਛਾ ਯਕੀਨ ਕਰੋ ਕੱਲਾ ਹੀ ਜਿੱਤ ਕੇ ਬੈਠਾ 6 ਕਬੂਤਰਾਂ ਨੂੰ ਡੇਲੀ ਜਿੱਤ ਕੇ ਬੈਠ ਲਿਆ ਕੀ ਬਾਤ ਹੈ ਕੀ ਬਾਤ 6 ਕਬੂਤਰਾਂ ਨੂੰ ਪੜਾਇਆ ਸੀਗਾ ਹਾਲਾਂਕਿ ਇੱਕ ਇੱਕ ਪੜਾਉਂਦੇ ਆ ਤੁਸੀਂ ਕੱਲਾ 6 ਨਾਲ ਪੜਾਤਾ ਕਿੰਨੀ ਦਲੇਰੀ ਹੋਏਗੀ ਓਹੋ ਇਤਨਾ ਵੱਡਾ ਕਬੂਤਰਾ ਮਾਸ਼ਾਅੱਲਾ ਦਿਖਾਓ ਜਰਾ ਦੋਸਤਾਂ ਨੂੰ ਦਾ ਸ਼ੌਕ ਕਰਾਓ ਪੁੱਛ ਲੈ ਨਹੀਂ ਮੂਵੀ ਵਾਲੇ ਨੂੰ ਨਹੀਂ ਨਹੀਂ ਤੁਸੀਂ ਮਾਸ਼ਾਅੱਲਾ ਇਹ ਬਿੰਦਾ ਹੀ ਨੇਰੇ ਚ ਲੱਖ ਤਰੀਕ ਸੱਚ ਤਰੀਕੇ ਨਾਲ ਪਕੜੋ ਆ ਲਓ ਤੁਸੀਂ ਦੇਖੋ ਮੈਂ ਫੜ ਲੂੰ ਲੈ ਤੁਸੀਂ ਦੇਖੋ ਉਹਦੀ ਬੈਟ ਲੱਗ ਉਹਦੇ 6 ਤੇ 6 ਹੀ ਨਹੀਂ ਉਹਦੇ ਨਾਲ ਹਾਂ ਹਾਂ ਅੱਖ ਤੇ ਜ਼ਰਾ ਉਂਗਲ ਕਰੋ ਫੋਕਸ ਕਰੋ ਜ਼ੂਮ ਕਰੋ ਨਾ ਜ਼ੂਮ ਕਰੋ ਜ਼ੂਮ ਕਰੋ ਜ਼ੂਮ ਕਰੋ ਜ਼ੂਮ ਕਰੋ ਜ਼ੂਮ ਦੇਖੋ ਦੋਸਤੋ ਮਾਸ਼ਾਅੱਲਾ ਇਹ ਚਿਲਾ ਕਬੂਤਰ ਇੱਕ ਨਵੀਂ ਮੂਵੀ ਵਾਲੇ ਹੈ ਸਾਡੇ ਫੈਸਲਾਬਾਦ 'ਚ ਉਹਨਾਂ ਦੇ ਨਾਲ 6 ਕਬੂਤਰਾਂ ਨਾਲ ਭਿੜਿਆ ਸੀ ਅਤੇ ਕਿੰਨੇ ਵੀ ਬੈਠਾ ਸੀ ਆਗਾ ਜੀ ਇਹਨੂੰ ਉੱਧਰ ਬੈਰੀ ਨੇ ਪਾੜਤਾ ਸੀ ਤਾਂ ਵੀ ਮੇਰੇ ਖਿਆਲ 2 ਦੇ ਘਰਾਂ 'ਚ ਬਹਿ ਗਿਆ ਸੀ ਬੈਰੀ ਨੇ ਪਾੜਿਆ ਫਿਰ ਮਾਸ਼ਾਅੱਲਾ ਘਰ ਹੈ 2 ਵਜੇ ਤੋਂ ਬਾਅਦ ਕੀ ਬਾਤ ਹੈ ਮਾਸ਼ਾਅੱਲਾ ਜੀ ਇਸ ਕਬੂਤਰ ਦੀ ਪੂਰਾ ਮਾਸ਼ਾਅੱਲਾ ਦੇਖੋ ਕਬੂਤਰ ਦਾ ਮੈਂ ਉਹ ਤਾਂ 6 ਦੇ 6 ਹੀ ਨਹੀਂ ਬੈਠਾ ਤੂੰ ਆਊਟ ਕਰੋ ਤੂੰ ਆਊਟ ਕਰੋ ਇੱਧਰ ਆਓ ਤੁਸੀਂ ਮੇਰੇ ਕੋਲ ਹੁਣ ਇਸ ਕਬੂਤਰ ਦੀ ਬਗਲ ਦੇਖੋ ਇੱਥੇ ਮਾਸ਼ਾਅੱਲਾ ਦੇਖੋ ਪਰ ਦੇਖੋ ਐਂਡ ਵਾਲੇ 2 ਅਤੇ ਤਿੱਲੀ ਦੇਖੋ ਸਲਾਈਆਂ ਮਾਸ਼ਾਅੱਲਾ ਹਰ ਤਰੀਕੇ ਨਾਲ ਕਬੂਤਰ ਆਪਣੀ ਆਪ ਮਿਸਾਲ ਹੈ ਬਹੁਤ ਸ਼ਾਨਦਾਰ ਕਬੂਤਰ ਹੈ ਮਾਸ਼ਾਅੱਲਾ ਆਉਣ ਵਾਲੇ ਵਕਤਾਂ 'ਚ ਵੀ ਕਬੂਤਰ ਮਾਫ਼ੀ ਨਹੀਂ ਦੇਗਾ ਕੱਢ ਦਿਓ ਇੱਕ ਮਿੰਟ ਪਹਿਲੇ ਇਹ ਕਬੂਤਰ ਜੀ ਤੁਹਾਨੂੰ ਪਹਿਲੇ ਸ਼ੌਕ ਕਰਾ ਰਿਹਾ ਸੀ ਮੈਂ ਟੈਡੀ ਕਬੂਤਰ ਮੀਆਂ ਸਾਹਿਬ ਵਾਲਾ ਲੇਕਿਨ ਇਕੱਲਾ ਕਬੂਤਰ ਮਾਸ਼ਾਅੱਲਾ 6 ਕਬੂਤਰਾਂ ਨੂੰ ਵਿਨ ਕਰਕੇ ਬੈਠਦਾ ਰਿਹਾ ਭਿੜੇ ਕਬੂਤਰਾਂ 'ਚ 3 ਸਾਲ ਮਾਸ਼ਾਅੱਲਾ ਕਬੂਤਰ ਉੱਡਦਾ ਰਿਹਾ ਭੈਣ ਕਿਆ ਬਾਤ ਇਹ ਚਿੰਨੀ ਕਬੂਤਰ ਜਿਹੜੀ ਇਹਦੀ ਭੈਣ ਹੈ ਮਾਸ਼ਾਅੱਲਾ ਕਿਆ ਬਾਤ ਹੈ ਭਰਾ ਵਾ ਇੱਕ ਆ ਦਾ ਭਰਾ ਅੱਖ ਅੱਖ ਇਹ ਇੱਕ ਆ ਬੈਠਾ ਅੱਖ ਤੋਂ ਸ਼ੁਰੂ ਕਰੋ ਇਹ ਕੱਢਦੇ ਪੱਠੇ ਆ ਇਹ ਜੋੜਾ ਡੱਬਾ ਵਾਲਾ ਜਿਹੜਾ ਮੀਆਂ ਮਾਜ ਸਾਹਿਬ ਕੋ ਆਇਆ ਹਨ ਕੱਢਦੇ ਹੀ ਪੱਠੇ ਆ ਇੱਕ ਪੱਠੀ ਆਈ ਜ਼ਿੰਦਗੀ 'ਚ ਪਹਿਲੀ ਵਾਰੀ ਕੱਢੀ ਆ ਇੱਕ ਸਲੇਟੀ ਕੱਢਿਆ 6 ਸਾਲਾਂ ਬਾਅਦ ਕਿਆ ਬਾਤ ਉਹ ਪੱਠੀ ਆ ਹੁਣ ਪਰ ਦੇਖੋ ਤੁਸੀਂ ਸ਼ੁਕਰ ਇਹ ਦੇਖੋ ਜੀ ਮਾਸ਼ਾਅੱਲਾ ਦਾ ਵੀ ਕੁੰਦਾ ਬੜਾ ਹੀ ਲਾਜਵਾਬ ਕਿਸਮ ਦਾ ਮਾਸ਼ਾਅੱਲਾ ਕਿਆ ਬਾਤ ਹੈ ਮਾਸ਼ਾਅੱਲਾ ਮਾਸ਼ਾਅੱਲਾ ਛੱਡੋ ਇਹਨੂੰ ਅਭੀ ਦਾ ਭਰਾ ਆਈਏ ਇਕੱਲੇ 'ਚ ਮੈਂ ਇੱਕ ਭਰਾ ਦਿਖਾਇਆ ਹੁਣ ਦੂਸਰਾ ਹੁਣ ਤੁਹਾਨੂੰ ਤੀਸਰਾ ਭਰਾ ਦਿਖਾ ਰਿਹਾ ਮਾਸ਼ਾਅੱਲਾ ਮੀਆਂ ਸਾਹਿਬ ਵਾਲੇ ਜਿਹੜੇ ਡੈਡੀ ਨੇ ਮੀਆਂ ਮਾਜਾ ਸਾਹਿਬ ਜੋੜੇ ਘਰ ਪਏ ਕਿਸ ਦਿਨ ਇਨਸ਼ਾਅੱਲਾ ਤਾਲਾ ਤੁਹਾਨੂੰ ਸ਼ੌਕ ਕਰਾਉਣਾ ਇਨਸ਼ਾਅੱਲਾ ਜੀ ਕਰਾਂਗੇ ਸ਼ੌਕ ਕਿਆ ਬਾਤ ਹੈ ਮਸ਼ਰੂਮ ਕਾਕਾ ਥੋੜ੍ਹਾ ਨੀਚੇ ਬਗਲ ਸਹੀ ਰੱਖਿਆ ਕਰੋ ਇੱਥੇ ਚਲੋ ਹਾਂ ਬਗਲ ਪੂਰੀ ਨਹੀਂ ਹੈ ਕੋਈ ਇੱਥੇ ਦੇਖੋ ਮਾਸ਼ਾਅੱਲਾ ਇਹ ਵੀ ਪਰ ਦੇਖੋ ਐਂਡ ਵਾਲੇ ਬਹੁਤ ਤੇਜ਼ ਪਰ ਮਾਸ਼ਾਅੱਲਾ ਕਿਆ ਬਾਤ ਓਕੇ ਦਿਖਾਓ ਦਿਖਾਓ ਕਿਉਂ ਸਾਰੇ 2 ਦਿਖਾਇਆ ਕਿਉਂ ਗੱਲ ਕੋਈ ਮਸਲਾ ਹੀ ਨਹੀਂ ਮਾਸ਼ਾਅੱਲਾ ਮਾਜੇ ਸਾਡੀ ਹਰ ਸ਼ੈ ਆਪਣੀ ਹੈ ਸਾਢੇ 7 ਦਾ ਟਾਈਮ ਸੀਗਾ
कबूतर काला बाजा साहब की ठीक हो नंबर पट्टी साहब ठीक हो मैं देखो मशाला ठीक पूरी पूरी मशाला तो पट्टी ठीक है क्या बात है मशाला और कई बार भी ये ऊपर होया है ना कई बार तो सना पैसे बहुत बहुत लग गए अच्छा ये भाई इनका घर क्या बात है कई बार क्या बात है मशाला ये कबूतर जी का शौकरार सी मशाला थाने एक एक कबूतर देखता आ बगल देखो दोस्तों क्या बात बहुत बार ये दो कबूतर तो पैसे लगे अच्छा जी हाँ जी हाँ जी क्या बात लकी कबूतर है तेरे लकी नहीं लकी क्या बहुत ज़्यादा और बड़े प्यार वाले छोटो माशाल्लाह लो जी दोस्तों अज असी मौजूद मियां उस्ताद बाउजाद साहब और उस्ताद ताहिर साहब की छत कल इंशाल्लाह असू की चैंपियनशिप की पहली परवाज है और मौसम भी कुछ इस तरह का ही है बाकी अल्लाह के हवाले ओके लो जी माशाल्लाह एक दफ़ा लास्ट तरह छत का मनाजिर दिखा दा ए माशाल्लाह पूरी छत दे मनाजिर क्या बात है माशाल्लाह लो दोस्तों दिनारी मैं इजाजत देना इंशाल्लाह फिर मिलांगे कल इंशाल्लाह बल्लम्हा बल्लम्हा रिपोर्टा फैसलाबाद की असू तीनों का चैंपियन ट्रॉफी आल फैसलाबाद बहुत